हेलो जी साਰਿਆਂ ਨੂੰ हेलो फ्रॉम मोनाको जो मैं ਤੁਹਾਨੂੰ प्लेलिस्ट दिखा ਰਿਹਾ ਹੈਗਾ ਜੋ ਤੁਸੀਂ ਮੇਰੀ ਸੀਰੀਜ਼ ਦੇਖ ਰਹੇ ਹੈਗੇ ਮੇਰੇ ਸਾਹਮਣੇ ਹੈਗਾ ਆ ਗੇਅਰ ਦੀ ਮੋਨਾਕੋ ਸੋ ਇੱਥੋਂ ਜੇ ਤੁਸੀਂ ਥੱਲੇ ਨੂੰ ਜਾਂਦੇ ਹੈਗੇ ਤਾਂ ਤੁਸੀਂ ਟ੍ਰੇਨ ਫੜ ਸਕਦੇ ਹੈਗੇ ਆ ਔਰ ਜਿਹੜੀ ਪਿਛਲੀ ਵੀਡੀਓ ਮੈਂ ਦਿਖਾਈ ਸੀ ਕਿ ਮੈਂ ਤੁਹਾਨੂੰ ਥੱਲਿਓਂ ਜਦੋਂ ਮੈਂ ਟ੍ਰੇਨ ਸਟੇਸ਼ਨ ਨੂੰ ਜਾ ਰਿਹਾ ਸੀਗਾ ਮੈਂ ਕਿਹਾ ਸੀ ਕਿੰਨੀਆਂ ਪਹਾੜੀਆਂ ਉੱਪਰ ਆਏਗਾ ਦੇਖੋ ਕਿੱਦਾਂ ਕਿੱਦਾਂ ਲੋਕਾਂ ਨੇ ਘਰ ਬਣਾਏ ਹੋਊਗੇ ਸੋ ਜੇ ਤੁਸੀਂ ਮੇਰੀਆਂ ਤਾਂ ਲੱਤਾਂ ਗੰਮਣੀਆਂ ਕਿਉਂਕਿ ਬਹੁਤ ਹਾਈਟ 'ਤੇ ਆ ਗਏ ਹੈਗੇ ਆ ਸੋ ਜੇ ਤੁਸੀਂ ਆ ਦੇਖ ਰਹੇ ਹੈਗੇ ਮੇਰੇ ਸਾਹਮਣੇ ਔਰ ਉਹ ਦੂਰ ਤੱਕ ਜਿੱਥੇ ਮੈਂ ਘੁੰਮ ਕੇ ਆਇਆ ਸੀਗਾ ਸਾਰੇ ਯਾਦ ਕਰੇ ਸੀਗੇ ਫੋਨ ਫੇਰ ਚੱਲ ਰਿਹਾ ਸੀਗਾ ਪਰ ਉੱਧਰ ਦੀ ਮੈਂ ਆਇਆ ਇਸ ਸਾਈਡ ਔਰ ਮੇਰੇ ਥੱਲੇ ਇਸ ਵੇਲੇ ਸਟੇਸ਼ਨ ਹੈਗਾ ਜਿੱਥੇ ਮੈਂ ਖੜਾ ਹੈਗਾ ਸੋ ਓਬਵੀਅਸਲੀ ਜੇ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੈਗੇ ਸਟੇਸ਼ਨ ਸੋ ਸਟੇਸ਼ਨ ਤੋਂ ਜੇ ਮੈਂ ਜਾਊਂਗਾ ਐਸਕਲੇਟਰ ਲੱਗੇ ਹੈਗੇ ਡਾਊਨ ਬਟ ਜਿਹੜੀ ਮੈਂ ਗੱਲ ਕਰ ਰਹੀ ਸੀ ਕਿੱਦਾਂ ਇਹਨਾਂ ਨੇ ਘਰਾਂ ਦੀਆਂ ਫਾਊਂਡੇਸ਼ਨ ਬਣਾਈਆਂ ਪਹਾੜਾਂ ਦੇ ਉੱਪਰ ਸੋ ਆਹ ਦੇਖੋ ਉਹ ਮੈਂ ਥੱਲਿਓਂ ਮੈਂ ਚੱਲ ਕੇ ਆਇਆ ਔਰ ਉੱਪਰ ਦਾ ਵਿਊ ਦੇਖ ਲਓ ਇਹਦੇ ਉੱਪਰ ਵੀ ਹੋਰ ਸ਼ਾਇਦ ਹੋ ਸਕਦਾ ਹੈਗਾ ਆ ਬਟ ਮੈਨੂੰ ਟਾਈਮ ਮਿਲਿਆ ਟ੍ਰੇਨ ਲੇਟ ਹੈਗੀ ਆ ਮੈਂ ਕਿਹਾ ਚਲੋ ਮੈਂ ਇਸ ਸਾਈਡ ਵੀ ਘੁੰਮ ਕੇ ਆਉਣਾ ਕਿਉਂਕਿ ਉਸ ਸਾਈਡ ਮੈਂ ਸਾਰਾ ਕੁਝ ਦੇਖਣ ਵਾਲਾ ਸੀਗਾ ਸੋ ਇਸ ਸਾਈਡ ਆਇਆ ਲੋਕਾਂ ਦੇ ਘਰ ਹੋਪਫੁਲੀ ਮੈਨੂੰ ਲੱਗਦਾ ਲੋਕ ਰਹਿੰਦੇ ਹੋਊਗੇ ਇੱਥੇ ਔਰ ਸਭ ਤੋਂ ਵੱਡੀ ਗੱਲ ਲੋਕਾਂ ਕੋਲ ਡਿਫਰੈਂਟ ਤਰੀਕੇ ਦੀਆਂ ਗੱਡੀਆਂ ਲੋਕ ਸਕੂਟਰ ਚਲਾ ਰਹੇ ਹੈਗੇ ਆ ਪੋਰਸ਼ ਗੱਡੀ ਇੰਨੀ ਕਾਮਨ ਹੈਗੀ ਆ ਜਿਹੜੀ 911 ਔਰ ਇੰਗਲੈਂਡ 'ਚ ਤਾਂ ਕਦੀ ਕਦੀ ਦੇਖਣ ਨੂੰ ਮਿਲਦੀ ਹੈਗੀ ਆ ਇੱਥੇ ਮੈਨੂੰ ਤਾਂ ਬੜੀ ਕਾਮਨ ਲੱਗੀ 8-9 ਗੱਡੀਆਂ ਤਾਂ ਉੱਦਾਂ ਹੀ ਘੁੰਮ ਕੇ ਆ ਗਈਆਂ ਜਿੱਥੇ ਮੈਂ ਕੈਸੀਨੋ ਰੋਇਲ ਗਿਆ ਸੀਗਾ ਸੋ ਓਬਵੀਅਸਲੀ ਲਗਜ਼ਰੀ ਸੀਗਾ ਉੱਥੇ ਮਰਸੀਡੀਜ਼ BMW ਦਾ ਨਾਰਮਲ ਹੈਗਾ ਆ ਉਹ ਤਾਂ ਗੰਦੇ ਨਹੀਂ ਹੈਗੇ ਬਟ ਆ ਦੇਖਣ ਦਾ ਨਜ਼ਾਰਾ ਜੀ ਰਾਤ ਨੂੰ ਵੀ ਮੇਰਾ ਕੈਮਰਾ ਇੰਨਾ ਵਧੀਆ ਕੈਪਚਰ ਕਰ ਰਿਹਾ ਹੈਗਾ ਆ ਕਿ ਐਟਲੀਸਟ ਮੈਂ ਤੁਹਾਨੂੰ ਸਾਰਿਆਂ ਨੂੰ ਮੈਂ ਦਿਖਾ ਸਕਾਂ ਓਨਲੀ ਚੀਜ਼ ਹੈਗੀ ਆ ਸੈਟਰਡੇ ਨੂੰ ਨਾ ਆਇਓ ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਬੰਦ ਹੁੰਦੀਆਂ ਹੈਗੀਆਂ ਸੋ ਔਰ ਤੁਹਾਨੂੰ ਜਗ੍ਹਾ ਜਗ੍ਹਾ 'ਤੇ ਪੁਲਿਸ ਦੇਖਣ ਨੂੰ ਮਿਲੂਗੀ ਸੋ ਪੁਲਿਸ ਵਾਲੇ ਬਹੁਤ ਹੈਗੇ ਆ ਸੋ ਕ੍ਰਾਈਮ ਰੇਟ ਵੀ ਘੱਟ ਹੈਗਾ ਆ ਔਰ ਸਾਫ ਸਫਾਈ ਦੇਖ ਲਓ ਮੇਰੇ ਸਾਹਮਣੇ ਕਿਤੇ ਵੀ ਜੇ ਕੋਈ ਕੂੜਾ ਕਰਕਟ ਪਿਆ ਹੈਗਾ ਆ ਤਾਂ ਮੈਨੂੰ ਦੱਸੋ ਔਰ ਕੰਪੇਅਰ ਕਰ ਲਓ ਇੰਡੀਆ ਦੇ ਨਾਲ ਬੰਦੇ ਤਾਂ ਇੱਦਾਂ ਪੰਬਰੇ 'ਚ ਤਾਂ ਮੱਖੀਆਂ ਹੁੰਦੀਆਂ ਹੈਗੀਆਂ ਸੋ ਥੈਂਕ ਯੂ ਸੋ ਮਚ ਜੀ ਤੁਸੀਂ ਮੇਰੇ ਨਾਲ ਜੁੜੇ ਰਹੇ ਹੈਗੇ ਆ ਸੀਰੀਜ਼ ਦੇਖ ਰਹੇ ਹੈਗੇ ਮੋਨਾਕੋ ਦੀ ਸੋ ਲਾਸਟ ਮੇਰੀ ਹੋਊਗੀ ਸ਼ਾਇਦ ਵੀਡੀਓ ਜੋ ਕਿ ਮੈਂ ਟ੍ਰੇਨ ਫੜ ਕੇ ਮੈਂ ਵਾਪਸ ਜਾਣਾ ਹੈਗਾ ਹੁਣ ਫਰਾਂਸ ਨੂੰ ਔਰ ਕਾਫੀ ਨਜ਼ਾਰਾ ਥੈਂਕ ਯੂ ਮੋਨਾਕੋ ਔਰ ਥੈਂਕ ਯੂ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੈਗਾ ਨਹੀਂ ਕੀਤਾ ਕਰ ਲਓ ਔਰ ਸ਼ੇਅਰ ਕਰ ਦਿਓ ਕਿਸੇ ਦੇ ਨਾਲ ਸੋ ਦੈਟ ਕਿ ਲੋਕਾਂ ਨੂੰ ਵੀ ਮੇਰੇ ਨਜ਼ਰੀਏ ਦੇਖਣ ਦੀ ਕੋਈ ਚੀਜ਼ ਮੌਕਾ ਮਿਲ ਜਾਏ ਥੈਂਕ ਯੂ ਜੀ